सत श्री अकाल दोस्तों, तुहाडा स्वागत है साडे यूट्यूब चैनल अर्जन सिंह सरहाली विच। अज असीं आप जी नूं चंद तोड़े वाले दुमाले दे बारे दसांगे किस तरीके दे नाल सजाउणा है। आ देखो जी, जिहड़ा असीं तुहानूं इस फोटो दे विच दिखावांगे, इह तुसीं देख सकदे हो। उपर जो भी फोटो आ रही है उहदे विच जो दुमाला सजाया होया है ਉਹੀ ਦੁਮਾਲਾ ਸੇਮ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਦੇ ਨਾਲ ਚੰਦ ਤੋੜੇ ਵਾਲਾ ਦੁਮਾਲਾ ਸਜਾਉਣਾ ਹੈ। ਔਰ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਾਡੀ ਹੋਰ ਨਵੀਂ ਅਪਡੇਟ ਤੁਹਾਨੂੰ ਪਤਾ ਲੱਗ ਸਕੇ। ਤੁਸੀਂ ਦੇਖਿਆ ਹੈ ਜੀ ਕਿਹੜੇ ਤਰੀਕੇ ਦੇ ਨਾਲ ਆਪਾਂ ਕੇਸਾਂ ਨੂੰ ਦਸਤਾਰ ਦੇ ਵਿੱਚ ਕਵਰ ਕੀਤਾ ਹੈ। और थले असी 2 मीटर की जो दस्तार सजाई हुई है इहदा आपां छोटी केस की करांगे। फिर इस तो बाद आपां वधिया तरीके का बुंगा बनाउण लई 2-3 मीटर की आपां ब्लैक दस्तार सजा सकते हाँ। जरूरी नहीं है भी आपां 1-2 पीस कट के आपां दस्तार दे कवर करने हैं, आपां एक लंबी दस्तार लैके भी इस तरीके दे नाल आपां बुंगा कर सकते हाँ। आ देखो जी, बुंगा सजाउण दा तरीका 2-3 मीटर दी है, काली ब्लैक दस्तार है जिहड़ी तुसीं देख रहे हो। आ वेखो जी, इस तो बाद आ जिहड़ा आपां मत्थे दे उपर 2-3 लड़ लै के आ रहे हैं इहदा कारण इही आ भी साडे बुंगे दा फ्लो वधिया तरीके दे नाल बन सके तां जो जिथे असीं चंद लगाउणा है ओह चीज़ है ना ओह जगह बड़े वधिया तरीके दे नाल कवर होनी चाहिए आ। वेखो जी, उपर असी 2-3 मीटर का केसरी परना केसरी दस्तार आप सजावे जी। आखो हूँ आप उपरला जोड़ा बूंगा वा आप सिर के उपर जोड़ा बूंगा रखिया उन्हू वधिया कर ले आप 2-3 मीटर की दस्तार उपर सजावे। मैं पहला भी दसिया थानू भी जिहड़ी आप दस्तार असी छोटे छोटे है ना दस्तार दे पीस आप ला रहे हैं आप एक लंबी दस्तार लैके भी इकली दस्तार दे नाल भी इस चीज़ को हैंडल कर सकते हाँ जी। आखो जी किस तरीके दे नाल आप मत्थे नू कवर किया, ये बस आप बुंगा बनाया जी। हुण इस तो बाद आप 10 मीटर का दुमाला है ना जिहदी आप वधिया तरीके दे नाल दस्तार सजावे जिन्हों आप चंद तोड़े वाला दुमाला कहें हाँ जी। वेखो जी किहड़े तरीके दे नाल चंद तोड़े वाला दुमाला सजावांगे जी। जो पहला लड़ दस्तार दा आया है जी वह इसे ही तरीके दे नाल मत्थे दे उपर रखना जी। आ दूजा लड़ वेखो जी आपां खब्बे कन्न दे उपर दी लैके आना सेम इसे तरीके दे नाल आपां अगला लड़ सज्जे कन्न दे उपर दी लैके आना। वेखो जी जिहड़ी आपां ए बना रहे हां ए बननी बहुत ही जरूरी है जी। देखो जी सौखे तरीके दे नाल चंद तोड़े वाला दुमाला। हुण असी जो साढ़े जूड़े दे उपर जो जगह है इस चीज़ नूं आपां बुंगा वधिया करन लई आपां इस चीज़ नूं कवर करांगे जी। देख सकते हो जी आप, आ देखो जी फिर आपां एक लड़ होर लैके आवांगे। बुंगे दी शेप आपां प्रॉपर शेप देवांगे, प्रॉपर वधिया शेप देवांगे। सारे वीरां नूं एक बारी फिर बेनती आ भी जिन्हां ने चैनल नूं सबसक्राइब नहीं किया वह जल्दी जल्दी साढ़े चैनल नूं अर्जन सिंह सरहाली जिहड़ा चैनल आ इस चैनल नूं सबसक्राइब करो तां जो साड़ी नवीं वीडियो बारे तुहानूं पता लग सके, नवीं अपडेट जो भी करांगे सब तो पहलां तुहानूं पता लग सके। आ देखो जी जिहड़ा हुण आपां मत्थे दे उपर जिहड़ा लड़ लैके आ रहे हां जी वह लड़ लाउण दा तरीका देखो जी। ਆਪਾਂ ਆਪਣੀ ਮਰਜ਼ੀ ਦੇ ਨਾਲ ਬਰੀਕ ਵੱਟ ਵੀ ਪਾ ਸਕਦੇ ਹਾਂ ਜੀ ਅਤੇ ਆਪਾਂ ਪੇਜ ਵੀ ਲੈ ਕੇ ਆ ਸਕਦੇ ਹਾਂ ਜੀ। ਆ ਦੇਖੋ ਜੀ ਆਈਬ੍ਰੋ ਦੇ ਉੱਪਰ ਦੀ ਕਿਸ ਤਰੀਕੇ ਦੇ ਨਾਲ ਆਪਾਂ ਪਹਿਲਾ ਲੜ ਲੈ ਕੇ ਆਉਣਾ ਜੀ। ਆ ਵੇਖੋ ਜੀ ਬਰੀਕ ਵੱਟ ਪਾਏ ਜਾ ਰਹੇ ਨੇ, ਤੁਸੀਂ ਇੱਥੇ ਪੇਜ ਹੋਰ ਵੀ ਪਾ ਸਕਦੇ ਹੋ, ਇਸ ਚੀਜ਼ ਨੂੰ ਵਧਾ ਵੀ ਸਕਦੇ ਹੋ ਘਟਾ ਵੀ ਸਕਦੇ ਹੋ। ਵੇਖੋ ਜੀ ਬੈਕ ਤੋਂ ਆਪ ਜੀ ਨੂੰ ਸਪੈਸ਼ਲ ਦੱਸਿਆ ਜਾ ਰਿਹਾ ਵੀ ਬੈਕ ਤੋਂ ਕਿਸ ਤਰੀਕੇ ਦੇ ਨਾਲ ਅੱਗੋਂ ਜਿਹੜਾ ਲੜ ਵਾ ਉਹ ਥੱਲੇ ਹੋਏਗਾ ਔਰ ਸੇਮ ਉਹੀ ਲੜ ਜਦੋਂ ਪਿੱਛੇ ਨੂੰ ਜਾਏਗਾ ਤਾਂ ਉੱਪਰ ਸਾਡੇ ਮੁੰਗੇ ਨੂੰ ਕਵਰ ਕਰਦਾ ਹੋਇਆ ਆਏਗਾ ਜੀ। ਆ ਵੇਖ ਸਕਦੇ ਹੋ ਫਿਰ ਦੂਜੇ ਲੜ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਾਂ ਪੇਜ ਬਣਾ ਰਹੇ ਹਾਂ ਜੀ।
ਤੇ ਇੱਕ ਤਰੀਕ ਦਾ ਤੁਸੀਂ ਇੱਕ ਚੀਜ਼ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਜੀ, ਜੋ ਤਰੀਜ ਬਣ ਰਹੀ ਆ ਆ ਵੇਖੋ ਜੀ ਦੁਮਾਲੇ ਵਿੱਚ, ਇੱਕ ਇੱਕ ਤਰੀਜ ਦਾ ਧਿਆਨ ਰੱਖਣਾ ਹੈ ਜੀ। ਖਾਸ ਕਰਕੇ ਜੋ ਅਸੀਂ ਅਗਲੇ ਪਾਸਿਓਂ ਮੱਥੇ ਤੋਂ ਲੜਨ ਨੂੰ ਥੱਲੇ ਲੈ ਕੇ ਆ ਰਹੇ ਹਾਂ ਔਰ ਪਿਛਲੇ ਪਾਸਿਓਂ ਸੇਮ ਆਪਾਂ ਲੜਨ ਨੂੰ ਉੱਪਰ ਚੜ੍ਹਾ ਕੇ ਰੱਖਾਂਗੇ ਜੀ। ਔਰ ਖਾਸ ਕਰਕੇ ਇਸ ਚੀਜ਼ ਦਾ ਧਿਆਨ ਰੱਖਣਾ ਹੈ, ਜੋ ਆ ਧੁਰਾ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਕੰਨ ਦੇ ਲਾਗੇ ਇੱਕ ਹੀ ਜਗ੍ਹਾ 'ਤੇ ਲੜ ਆਉਣੇ ਚਾਹੀਦੇ ਆ, ਇੱਕ ਹੀ ਜਗ੍ਹਾ 'ਤੇ ਲੜ ਇਕੱਠੇ ਹੋਣੇ ਚਾਹੀਦੇ ਨੇ। ਆਪ ਜੀ ਵੇਖ ਸਕਦੇ ਹੋ ਜੀ ਬਰੀਕ ਵੱਟ, ਦੇਖੋ ਜੀ ਬਰੀਕ ਵੱਟ ਪਾਉਣ ਦਾ ਤਰੀਕਾ। ਹੁਣ ਅਸੀਂ ਆਪ ਜੀ ਨੂੰ ਦੱਸਾਂਗੇ ਵੀ ਚੰਦ ਕਿਸ ਤਰੀਕੇ ਦੇ ਨਾਲ ਲਗਾਇਆ ਜਾਵੇਗਾ। ਆ ਦੇਖੋ ਜੀ ਕਿਸ ਤਰੀਕੇ ਦੇ ਨਾਲ ਆਪਾਂ ਮੱਥਾ ਕਵਰ ਕਰ ਰਹੇ ਹਾਂ, ਵਧੀਆ ਤਰੀਕੇ ਦੇ ਨਾਲ ਚੰਦ ਬਣਾ ਰਹੇ ਹਾਂ ਮੱਥੇ ਦੇ ਉੱਪਰ। ਫਿਰ ਇਸ ਤੋਂ ਬਾਅਦ ਆਪਾਂ ਚੰਦ ਤੋੜਾ ਕਿਸ ਤਰੀਕੇ ਦੇ ਨਾਲ ਲਗਾਉਣਾ ਹੈ ਜੀ। ਜਿਨ੍ਹਾਂ ਵੀ ਇਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਾਡੀ ਨਵੀਂ ਅਪਡੇਟ ਬਾਰੇ ਤੁਹਾਨੂੰ ਪਤਾ ਲੱਗ ਸਕੇ। ਆ ਵੇਖੋ ਜੀ ਚੰਦ ਤੋੜਾ ਲਾਉਣ ਦਾ ਸਭ ਤੋਂ ਸੌਖਾ ਤਰੀਕਾ, ਵੇਖੋ ਕਿਸ ਤਰੀਕੇ ਦੇ ਨਾਲ ਚੰਦ ਮੱਥੇ ਦੇ ਉੱਪਰ ਰੱਖ ਕੇ। ਹੁਣ ਆਪਾਂ ਤੁਹਾਨੂੰ ਬੈਕ ਤੋਂ ਵੀ ਦੱਸਾਂਗੇ ਕਿਸ ਤਰੀਕੇ ਦੇ ਨਾਲ ਆਪਾਂ ਇੱਥੇ ਗੰਢ ਪਾਵਾਂਗੇ ਜੀ। ਆ ਵੇਖੋ ਮੱਥੇ ਦੇ ਉੱਪਰ ਹੁਣ ਚੰਦ ਰੱਖਾਂਗੇ ਜੀ, ਅਤੇ ਇਹੀ ਚੰਦ ਘੁਮਾ ਕੇ ਜਿਹੜਾ ਆਪਾਂ ਤੋੜਾ ਘੁਮਾਵਾਂਗੇ ਪਿੱਛੇ ਉਹ ਲਗਾਉਣ ਦਾ ਸੌਖਾ ਤਰੀਕਾ ਆਪ ਜੀ ਨੂੰ ਦੱਸਾਂਗੇ ਜੀ। ਆ ਵੇਖੋ ਜੀ ਦਸਤਾਰ ਵੀ ਇਸ ਚੀਜ਼ ਦਾ ਧਿਆਨ ਰੱਖਣਾ। ਆ ਵੇਖੋ ਜੀ ਦਸਤਾਰ ਦੀ ਆਪਾਂ ਇਹ ਕੰਨੀ ਇੱਥੇ ਅੜਾ ਸਕਦੇ ਹਾਂ। ਜਿਨ੍ਹਾਂ ਵੀਰਾਂ ਨੂੰ ਪਤਾ ਵੀ ਦਸਤਾਰ ਮੂੰਹ ਦੇ ਵਿੱਚ ਨਹੀਂ ਪਾਉਣੀ ਜਾਂ ਦਸਤਾਰ ਨੂੰ ਜੂਠਾ ਨਹੀਂ ਕਰਨਾ, ਆਪਾਂ ਲੜ ਨੂੰ ਪਿੱਛੇ ਟਕਾ ਸਕਦੇ ਹਾਂ ਜੀ। ਆ ਵੇਖੋ ਜੀ ਕਿਸ ਤਰੀਕੇ ਦੇ ਨਾਲ ਆਪਾਂ ਚੰਦ ਲਗਾ ਰਹੇ ਹਾਂ। ਆ ਵੇਖੋ ਜੀ ਇਹਨੂੰ ਮਜ਼ਬੂਤੀ ਦੇਣ ਲਈ ਆਪਾਂ ਇਹਦੇ ਉੱਪਰ ਲੜ ਲੈ ਕੇ ਆ ਰਹੇ ਹਾਂ ਜੀ। ਆ ਵੇਖੋ ਜੀ ਜਿਹੜਾ ਆਪਾਂ ਤੋੜਾ ਘੁਮਾ ਕੇ ਲੈ ਕੇ ਆ ਰਹੇ ਹਾਂ, ਹੁਣ ਇਹਦੇ ਪਿੱਛੇ ਆਪਾਂ ਗੰਢ ਦੇਵਾਂਗੇ ਜੀ। ਵੇਖੋ ਜੀ ਵੇਖੋ ਜੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪ ਜੀ ਨੂੰ ਦੱਸਿਆ ਜਾ ਰਿਹਾ ਹੈ। ਵੇਖੋ ਜੀ ਘੁਮਾ ਕੇ ਕਿਸ ਤਰੀਕੇ ਦੇ ਨਾਲ ਆਪਾਂ ਇਸ ਚੰਦ ਦੀ ਪਕੜ ਬਣਾਉਣੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇੱਕ ਵਾਰ ਜਦੋਂ ਲੈ ਕੇ ਆਵਾਂਗੇ ਉਦੋਂ ਆਪਾਂ ਥੱਲਿਓਂ ਪਕੜ ਬਣਾਵਾਂਗੇ ਜੀ ਚੰਦ ਦੀ, ਫਿਰ ਇਸ ਤੋਂ ਬਾਅਦ ਉੱਪਰ ਦੀ ਇਹੀ ਤੋੜੇ ਨੂੰ ਲੈ ਕੇ ਆਵਾਂਗੇ ਜੀ। ਆ ਵੇਖੋ ਸ਼ਿੰਗਾਰ ਕਰਨ ਲਈ ਡਬਲ ਡੋਰੀ ਆਪਾਂ ਡਬਲ ਤੋੜਾ ਕਹਿ ਸਕਦੇ ਹਾਂ ਜੀ, ਕਿਸ ਤਰੀਕੇ ਦੇ ਨਾਲ ਲੈ ਕੇ ਆ ਰਹੇ ਹਾਂ ਜੀ। ਆ ਵੇਖੋ ਜੀ ਇਹ ਵੀ ਸਾਡੇ ਲਈ ਜੋ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਦਾਤ ਬਖਸ਼ੀ ਆ, ਇਹ ਜੋ ਸਾਨੂੰ ਸ਼ਸਤਰ ਬਖਸ਼ੇ ਨੇ ਦੁਮਾਲੇ ਦੇ ਵਿੱਚ ਸਜਾ ਕੇ ਆਪਾਂ ਹੋਰ ਵਧੀਆ ਸੁੰਦਰ ਤਰੀਕੇ ਦੇ ਨਾਲ ਆਪਾਂ ਆਪਣੀ ਦਿੱਖ ਬਣਾ ਸਕਦੇ ਹਾਂ ਜੀ। ਆਪ ਜੀ ਦੇਖ ਸਕਦੇ ਹੋ, ਵੇਖੋ ਜੀ ਇਸ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਵੀ ਰੱਖ ਸਕਦੇ ਹੋ ਔਰ ਇਸ ਨੂੰ ਆਪਾਂ ਵਧਾ ਘਟਾ ਕੇ ਉੱਪਰ ਥੱਲੇ ਵੀ ਕਰ ਸਕਦੇ ਹਾਂ ਇਸ ਤੋੜੇ ਨੂੰ। ਵੇਖੋ ਜੀ ਸੌਖੇ ਤਰੀਕੇ ਦੇ ਨਾਲ ਹੁਣ ਚੰਦ ਦੇ ਉੱਪਰ ਪ੍ਰੋਪਰ ਪਕੜ ਬਣ ਚੁੱਕੀ ਹੈ ਜੀ। ਆਪ ਜੀ ਨੂੰ ਸਟਾਰਟਿੰਗ ਤੋਂ ਜਿਸ ਤਰੀਕੇ ਦੇ ਨਾਲ ਦੱਸਿਆ ਗਿਆ ਸਭ ਤੋਂ ਸੌਖੇ ਤਰੀਕੇ ਦੇ ਨਾਲ ਸਮਝਾਇਆ ਗਿਆ, ਤੁਸੀਂ ਵੀ ਇਸ ਚੀਜ਼ ਨੂੰ ਫੋਲੋ ਕਰੋ ਔਰ ਬਹੁਤ ਹੀ ਛੇਤੀ ਅਤੇ ਸੌਖੇ ਤਰੀਕੇ ਦੇ ਨਾਲ ਤੁਸੀਂ ਚੰਦ ਤੋੜੇ ਵਾਲਾ ਦੁਮਾਲਾ ਸਿੱਖ ਸਕਦੇ ਹੋ ਜੀ। ਆ ਦੇਖੋ ਜੀ ਕਿੰਨਾ ਖੂਬਸੂਰਤ ਲੱਗ ਰਿਹਾ ਜੀ ਉਹ ਚੰਦ ਤੋੜਾ ਲਗਾ ਰਹੇ ਹਾਂ ਜੀ। ਹੁਣ ਵੇਖੋ ਜੀ ਕਿਸ ਤਰੀਕੇ ਦੇ ਨਾਲ, ਕੁਝ ਵੀਰਾਂ ਨੇ ਸਾਨੂੰ ਪਹਿਲਾਂ ਵੀ ਸਾਡੀਆਂ ਕੁਝ ਵੀਡੀਓ ਦੇ ਵਿੱਚ ਸਾਨੂੰ ਕਮੈਂਟ ਕੀਤਾ ਸੀ ਵੀ ਚੰਦ ਤੋੜੇ ਵਾਲਾ ਦੁਮਾਲਾ ਸਜਾਉਣਾ ਕਿਵੇਂ। ਹੁਣ ਆਪ ਜੀ ਨੂੰ ਦੱਸਾਂਗੇ ਜੀ ਚੰਦ ਤੋੜਾ ਲੱਗ ਚੁੱਕਾ ਹੈ, ਇਸ ਤੋਂ ਬਾਅਦ ਜਿਹੜਾ ਲੜ ਲੈ ਕੇ ਆਉਣਾ, ਵੇਖੋ ਜੀ ਕਿਸ ਤਰੀਕੇ ਦੇ ਨਾਲ ਆਪਾਂ ਇਹ ਬੈਕ ਤੋਂ ਔਰ ਫਰੰਟ ਤੋਂ ਸਾਰਾ ਮੱਥਾ ਆਪਾਂ ਕਵਰ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਆ ਤੋੜੇ ਨੂੰ ਆਪਾਂ ਆਪਣੀ ਮਰਜ਼ੀ ਦੇ ਅਕੋਰਡਿੰਗ ਜਿੰਨਾ ਕੁ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ। ਆ ਵੇਖੋ ਜੀ ਆਪਾਂ ਗੈਪ ਪਾ ਰਹੇ ਹਾਂ ਤਾਂ ਜੋ ਇਸ ਚੀਜ਼ ਨੂੰ ਹੋਰ ਜ਼ਿਆਦਾ ਵਧੀਆ ਆਪਾਂ ਕਰ ਸਕਦੇ ਹਾਂ। ਆ ਵੇਖੋ ਜੀ ਸੌਖੇ ਤਰੀਕੇ ਦੇ ਨਾਲ ਜਿੰਨੇ ਵੀ ਵੀਰ ਸਾਡੇ ਨਾਲ ਜੁੜੇ ਨੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ
ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਵੀਰ ਚੰਦ ਤੋੜੇ ਵਾਲਾ ਦਮਾਲਾ ਸਜਾਉਣਾ ਸਿੱਖ ਸਕੇ। ਪਹਿਲਾ ਲੜ ਲੈ ਕੇ ਆ ਰਹੇ ਹਾਂ ਜੀ, ਆ ਵੇਖੋ ਕਿਸ ਤਰੀਕੇ ਦੇ ਨਾਲ ਆਪਾਂ ਕਵਰ ਕਰਨਾ ਹੈ ਜੀ। ਆ ਵੇਖੋ ਉੱਪਰ ਦੀ, ਬਿਲਕੁਲ ਚੰਦ ਦੇ ਉੱਪਰ ਉੱਪਰ ਦੀ ਲੈ ਕੇ ਆ ਰਹੇ ਹਾਂ ਜੀ। ਆ ਵੇਖੋ ਜੀ ਸੌਖਾ ਤਰੀਕਾ, ਕੰਨ ਦੇ ਉੱਪਰ ਲੈ ਕੇ ਆਵਾਂਗੇ ਇਸ ਲੜ ਨੂੰ। ਪਹਿਲਾ ਲੜ ਆ ਗਿਆ ਜੀ। ਆ ਵੇਖੋ ਜੀ ਘੁਮਾ ਕੇ ਆਪਾਂ ਖੱਬੇ ਪਾਸੇ ਕਿਸ ਤਰੀਕੇ ਦੇ ਨਾਲ ਆਪਾਂ ਲੈ ਕੇ ਆਉਣਾ ਹੈ ਜੀ ਕੰਨ ਦੇ ਉੱਪਰ ਦੀ। ਸੇਮ ਇਸੇ ਤਰੀਕੇ ਦੇ ਨਾਲ ਆਪਾਂ ਦੂਜੇ ਪਾਸੇ ਵੀ ਲੈ ਕੇ ਆਵਾਂਗੇ ਜੀ। ਆ ਵੇਖੋ ਜੀ ਆਪਾਂ ਡੋਰੀ ਨੂੰ ਕਵਰ ਕਰ ਰਹੇ ਹਾਂ, ਬਿਲਕੁਲ ਕੰਨ ਦੇ ਉੱਪਰ ਦੀ ਲੈ ਕੇ ਆਵਾਂਗੇ। ਹੌਲੀ ਹੌਲੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿਸ ਤਰੀਕੇ ਦੇ ਨਾਲ ਸਾਰਾ ਲੜ ਆਪਾਂ ਕਵਰ ਕਰਾਂਗੇ ਜੀ। ਦੂਜੇ ਪਾਸੇ ਵੀ ਸੇਮ ਇਸੇ ਤਰੀਕੇ ਦੇ ਨਾਲ ਲੈ ਕੇ ਆਵਾਂਗੇ ਜੀ ਲੜ। ਆ ਵੇਖੋ ਜੀ ਜਿਸ ਤਰੀਕੇ ਦੇ ਨਾਲ ਆਪਾਂ ਖੱਬੇ ਪਾਸੇ ਦੀ ਲੜ ਲੈ ਕੇ ਆਏ ਹਾਂ, ਉਸੇ ਹੀ ਤਰੀਕੇ ਦੇ ਨਾਲ ਆਪਾਂ ਸੱਜੇ ਪਾਸਿਓਂ ਲੜ ਲੈ ਕੇ ਆਵਾਂਗੇ। ਆ ਦੇਖੋ ਜੀ ਆਪ ਜੀ ਦੇਖ ਸਕਦੇ ਹੋ ਕਿੰਨੇ ਸੌਖੇ ਤਰੀਕੇ ਦੇ ਨਾਲ ਆਪ ਜੀ ਨੂੰ ਦੱਸਿਆ ਜਾ ਰਿਹਾ ਹੈ ਜੀ ਚੰਦ ਤੋੜੇ ਵਾਲਾ ਦਮਾਲਾ। ਆ ਵੇਖੋ ਜੀ ਮੱਥੇ ਵਾਲੀ ਜਿਹੜੀ ਚੀਜ਼ ਆਪਾਂ ਕਵਰ ਕਰਨੀ ਚਾਹੁੰਦੇ ਹਾਂ ਬੜੇ ਹੀ ਸੌਖੇ ਤਰੀਕੇ ਦੇ ਨਾਲ ਕਵਰ ਕਰ ਦਿੱਤੀ ਹੈ। ਸੇਮ ਉਸੇ ਤਰੀਕੇ ਦੇ ਨਾਲ ਆਪਾਂ ਅਗਲੇ ਲੜ ਵੀ ਲੈ ਕੇ ਆਵਾਂਗੇ ਜੀ। ਆ ਵੇਖੋ ਜੀ ਜਿਸ ਤਰੀਕੇ ਦੇ ਨਾਲ ਆਪਾਂ ਇੱਧਰੋਂ ਲੜ ਲੈ ਕੇ ਆਏ ਹਾਂ, ਸੇਮ ਉਸੇ ਤਰੀਕੇ ਦੇ ਨਾਲ ਉੱਧਰ ਨੂੰ ਲੜ ਲੈ ਕੇ ਜਾ ਰਹੇ ਹਾਂ। ਆਪ ਜੀ ਨੂੰ ਇੱਕ ਇੱਕ ਚੀਜ਼ ਦੱਸਾਂਗੇ ਵੀ ਜਿੱਥੇ ਕਿਸੇ ਵੀਰ ਨੂੰ ਨਾ ਪਤਾ ਲੱਗਾ ਹੋਵੇ ਉਹ ਸਾਨੂੰ ਕਮੈਂਟ ਦੇ ਵਿੱਚ ਦੱਸੋ ਵੀ ਇਸ ਚੀਜ਼ ਦਾ ਨਹੀਂ ਪਤਾ ਲੱਗਾ, ਅਸੀਂ ਆਪਣਾ ਨੰਬਰ ਵੀ ਵਿੱਚ ਮੈਂਸ਼ਨ ਕਰਾਂਗੇ ਅਤੇ ਤੁਸੀਂ ਸਾਨੂੰ ਕਾਲ ਲਾ ਕੇ ਵੀ ਪੁੱਛ ਸਕਦੇ ਹੋ ਜੀ। ਔਰ ਇੱਕ ਵੀਰਾਂ ਨੂੰ ਹੋਰ ਬੇਨਤੀ ਆ ਵੀ ਜਿਨ੍ਹਾਂ ਵੀਰਾਂ ਨੇ ਕੋਈ ਹੋਰ ਵੀ ਦਸਤਾਰ ਦਮਾਲੇ ਦਾ ਜਾਂ ਨੋਕ ਵਾਲੀ ਪੱਗ ਦਾ ਕੋਈ ਸਟਾਈਲ ਸਿੱਖਣਾ ਹੋਵੇ ਤਾਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਵੀ ਅਸੀਂ ਅਗਲਾ ਸਟਾਈਲ ਕਿਹੜਾ ਲੈ ਕੇ ਆਈਏ ਜੋ ਤੁਹਾਨੂੰ ਬੰਨ੍ਹਣਾ ਵਧੀਆ ਲੱਗਦਾ, ਜੋ ਤੁਹਾਨੂੰ ਸਜਾਉਣਾ ਵਧੀਆ ਲੱਗਦਾ ਜੀ। ਆ ਵੇਖੋ ਜੀ ਕਿਸ ਤਰੀਕੇ ਦੇ ਨਾਲ ਆਪਾਂ ਤੋੜਾ ਕਵਰ ਕਰਾਂਗੇ, ਜੋ ਚੰਦ ਤੋੜਾ ਲਗਾਇਆ ਜੋ ਡੋਰੀ ਪਿੱਛੇ ਗਈ ਆ ਆਪਾਂ ਕਿਸ ਤਰੀਕੇ ਦੇ ਨਾਲ ਆਪਾਂ ਕਵਰ ਕਰਾਂਗੇ ਜੀ। ਔਰ ਇੱਕ ਚੀਜ਼ ਤੁਹਾਨੂੰ ਦੱਸੀ ਜਾਵੇ, ਜੋ ਦਮਾਲਾ ਸਜਾਇਆ ਜਾ ਰਿਹਾ ਹੈ ਇਸ ਦੀ ਲੈਂਥ 12 ਮੀਟਰ ਹੈ। ਜੋ ਆਪਾਂ ਦਸਤਾਰ ਲੈ ਕੇ ਆਉਂਦੇ ਹਾਂ ਉਹਨੂੰ ਵਿੱਚੋਂ ਕੱਟ ਕੇ ਆਪਾਂ ਇੱਕ ਦਸਤਾਰ ਦੇ ਦੋ ਹਿੱਸੇ ਕਰ ਲੈਂਦੇ ਹਾਂ ਤਾਂ ਜੋ ਹਰ ਇੱਕ ਵੀਰ ਭਰਾ ਨੂੰ ਬੰਨ੍ਹਣੀ ਸੌਖੀ ਹੋ ਸਕੇ, ਹਰ ਇੱਕ ਵੀਰ ਭਰਾ ਨੂੰ ਸਜਾਉਣੀ ਸੌਖੀ ਹੋ ਸਕੇ। ਵੇਖੋ ਜੀ ਕਿਸ ਤਰੀਕੇ ਦੇ ਨਾਲ ਇੱਕ ਇੱਕ ਲੜ ਆਪ ਜੀ ਨੂੰ ਦੱਸਿਆ ਜਾ ਰਿਹਾ ਹੈ ਜੀ। ਵੇਖੋ ਜੀ ਬੈਕ ਵੇਖੋ ਜੀ ਕਿਸ ਤਰੀਕੇ ਦੇ ਨਾਲ ਕਵਰ ਹੋਈ ਆ, ਸੇਮ ਇਸੇ ਤਰੀਕੇ ਦੇ ਨਾਲ ਆਪਾਂ ਫਰੰਟ ਜੋ ਮੱਥੇ 'ਤੇ ਆਪਾਂ ਲੈ ਕੇ ਆ ਰਹੇ ਹਾਂ ਕਿਸ ਤਰੀਕੇ ਦੇ ਨਾਲ ਆਪਾਂ ਕਵਰ ਕਰ ਰਹੇ ਹਾਂ ਜੀ। ਆਪ ਜੀ ਦੇਖ ਸਕਦੇ ਹੋ ਚੰਦ ਦੇ ਉੱਪਰ ਦੀ ਆਪਾਂ ਜੋ ਲੜ ਲੈ ਕੇ ਆਏ ਹਾਂ। ਵੇਖੋ ਜੀ ਆਪ ਜੀ ਨੂੰ ਜਿਵੇਂ ਆਪਾਂ ਫਰੰਟ ਤੋਂ ਦੱਸਿਆ ਜੀ, ਆਪਾਂ ਹੁਣ ਆਪਾਂ ਇੱਥੋਂ ਨੱਪ ਕੇ ਵਧੀਆ ਤਰੀਕੇ ਦੇ ਨਾਲ ਆਪਾਂ ਦਮਾਲੇ ਦੀ ਸ਼ੇਪ ਹੋਰ ਜ਼ਿਆਦਾ ਵਧੀਆ ਕਰ ਸਕਦੇ ਹਾਂ ਜੀ। ਆ ਵੇਖੋ ਜੀ ਅਗਲਾ ਲੜ ਫਿਰ ਲੈ ਕੇ ਆ ਰਹੇ ਹਾਂ, ਬਿਲਕੁਲ ਦਸਤਾਰ ਸਮਾਪਤੀ ਵੱਲ ਹੈ ਜੀ। ਔਰ ਫਿਰ ਆਪਾਂ ਆਪ ਜੀ ਨੂੰ ਦੱਸਦੇ ਹਾਂ ਵੀ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਸਾਰੇ ਵੀਰ ਭਰਾ, ਤਾਂ ਜੋ ਸਾਡੀ ਨਵੀਂ ਅਪਡੇਟ ਤੁਹਾਨੂੰ ਪਤਾ ਲੱਗ ਸਕੇ। ਆਪਣਾ ਦਮਾਲਾ ਸਜ ਚੁੱਕਾ ਹੈ ਜੀ, ਇਸ ਤੋਂ ਉਪਰੰਤ ਹੁਣ ਆਪਾਂ ਦਮਾਲੇ ਦੇ ਉੱਪਰ ਕੜੇ ਲਗਾਵਾਂਗੇ ਜੀ। ਕਿਸ ਤਰੀਕੇ ਦੇ ਨਾਲ ਆਪਾਂ ਦਮਾਲੇ ਦੇ ਉੱਪਰ ਕੜੇ ਲਗਾਉਣੇ ਹੈ ਜੀ, ਆ ਦੇਖੋ ਜੀ ਕੜਾ ਲਗਾਉਣ ਦਾ ਸੌਖਾ ਤਰੀਕਾ ਜੀ। ਦੇਖੋ ਜੀ ਘੁੰਮ ਕੇ ਤੁਹਾਨੂੰ ਦੱਸਿਆ ਜਾਵੇਗਾ ਵਧੀਆ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਆਪਾਂ ਵਧੀਆ ਸ਼ੇਪ ਲੈ ਕੇ ਆਉਣੀ ਹੈ ਜੀ। ਆ ਦੇਖੋ ਜੀ ਦੂਜਾ ਕੜਾ ਆਪਾਂ ਆਪਣੀ ਮਰਜ਼ੀ ਦੇ ਨਾਲ 1, 2, 3, 4, 5 ਜਿੰਨੇ ਵੀ ਆਪਾਂ ਕੜੇ ਸਜਾਉਣੇ ਆਪਾਂ ਸਜਾ ਸਕਦੇ ਹਾਂ ਜੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਵੀਰ ਭਰਾ ਦਸਤਾਰ ਨੂੰ ਸਿੱਖ ਸਕੇ
ਸਾਨੂੰ ਦਿਓ ਜੀ ਇਜਾਜ਼ਤ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।